ਸੂਬੇ 'ਚ ਚੋਣ ਜ਼ਾਬਤਾ ਲੱਗਣ ਦੇ ਬਾਅਦ ਆਮ ਆਦਮੀ ਪਾਰਟੀ ਦੇ ਪੋਸਟਰ ਫਟਣੇ ਸ਼ੁਰੂ ਹੋ ਗਏ ਨੇ। ਮਜੀਠਾ ਹਲਕੇ 'ਚ ਲੱਗੇ ਆਪ ਦੇ ਹਜ਼ਾਰਾਂ ਪੋਸਟਰਾਂ 'ਚੋਂ ਹੁਣ ਬਹੁਤ ਥੋੜ੍ਹੇ ਹੀ ਸਹੀ ਸਲਾਮਤ ਬਚੇ ਨੇ ਅਤੇ ਬਾਕੀਆਂ ਨੂੰ ਪਾੜ ਦਿੱਤਾ ਗਿਆ। ਮਜੀਠਾ ਤੋਂ ਆਪ ਉਮੀਦਵਾਰ ਹਿੰਮਤ ਸਿੰਘ ਸ਼ੇਰਗਿੱਲ ਦੇ ਮੁਤਾਬਕ ਬਿਕਰਮ ਸਿੰਘ ਮਜੀਠੀਆ ਆਮ ਆਦਮੀ ਪਾਰਟੀ ਦੀ ਚੜ੍ਹਤ ਤੋਂ ਬੁਖਲਾਏ ਹੋਏ ਨੇ ਅਤੇ ਇਸੇ ਲਈ ਅਜਿਹੀਆਂ ਹਰਕਤਾਂ ਕਰਵਾ ਰਹੇ ਨੇ। ਪਰ ਉਹਨਾਂ ਨੂੰ ਸਮਝ ਨਹੀਂ ਆ ਰਹੀ ਹੈ ਕਿ ਅਕਾਲੀ ਕਾਂਗਰਸੀ ਅਜਿਹਾ ਕਿਉਂ ਕਰ ਰਹੇ ਨੇ। ਉਧਰ ਅਕਾਲੀ ਦਲ ਦੇ ਮੁਤਾਬਕ ਇਕੱਲੇ ਆਮ ਆਦਮੀ ਪਾਰਟੀ ਦੇ ਹੀ ਪੋਸਟਰ ਨਹੀਂ ਪਾੜੇ ਜਾ ਰਹੇ ਨੇ ਬਲਕਿ ਅਕਾਲੀ ਦਲ ਦੇ ਸਲੋਗਨਾਂ ਤੇ ਵੀ ਕਾਲੀ ਸਿਆਹੀ ਫੇਰੀ ਜਾ ਰਹੀ ਹੈ। ਹਰਮੀਤ ਸਿੰਘ ਸੰਧੂ ਮੁਤਾਬਕ ਇਹ ਸਿਆਸੀ ਲੜਾਈ ਹੈ ਅਤੇ ਇਸ ਨੂੰ ਸਿਆਸਤ ਨਾਲ ਖੇਡਣਾ ਚਾਹੀਦਾ ਹੈ। ਅਜਿਹੀਆਂ ਹਰਕਤਾਂ ਨਾਲ ਕੁਝ ਵੀ ਹਾਸਲ ਨਹੀਂ ਹੋਣ ਵਾਲਾ। ਫਿਲਹਾਲ ਇਹ ਨਹੀਂ ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਦੇ ਪੋਸਟਰ ਪਾੜਨ ਵਾਲਾ ਕੌਣ ਹੈ ਅਤੇ ਅਕਾਲੀ ਦਲ ਦੇ ਸਲੋਗਨਾਂ ਤੇ ਕਾਲੀ ਸਿਆਹੀ ਫੇਰਨ ਵਾਲਾ ਕੌਣ ਹੈ। ਦੇਖੋ ਜੀ, ਬਿਕਰਮ ਮਜੀਠੀਆ ਬੁਰੀ ਤਰ੍ਹਾਂ ਹਾਰ ਰਿਹਾ ਬੁਖਲਾਹਟ 'ਚ, ਕਿਉਂਕਿ ਆਮ ਆਦਮੀ ਨੇ ਝਾੜੂ ਫੜ ਲਿਆ ਤੇ ਬੁਖਲਾਹਟ 'ਚ ਸਰਵ ਕਰ ਰਹੇ ਆ। ਤੁਸੀਂ ਦੇਖੋ, ਕਾਂਗਰਸ ਪਾਰਟੀ ਤੇ ਅਕਾਲੀ ਦਲ ਲੜੇ ਹੋਏ ਆ, ਇਹ ਇੱਕ ਦੂਜੇ ਦੇ ਪੋਸਟਰ ਨਹੀਂ ਫੜਦੇ ਆਮ ਆਦਮੀ ਪਾਰਟੀ ਦੇ, ਕਿਉਂਕਿ ਇਹਨਾਂ ਨੂੰ ਬਹੁਤ ਵੱਡੀ ਹਾਰ ਸਾਹਮਣੇ ਦਿਸ ਰਹੀ ਹੈ। ਤੇ ਬੜੀ ਘਟੀਆ ਹਰਕਤ ਆ ਜਿਹੜੀ ਸਿਆਸੀ ਲੜਾਈ ਆ, ਉਹ ਸਿਆਸੀ ਲੜਾਈ ਲੜਨ ਇਹ ਰਾਤ ਨੂੰ ਆ ਕੇ ਕਿਸੇ ਦਾ ਵੋਟ ਪਾੜ ਦਿਓ, ਕਿਸੇ ਵਗਰ ਕੋਈ ਲਿਖ ਦਿਓ, ਇਹੋ ਜਿਹੀ ਕੋਈ ਗੱਲ ਨਹੀਂ ਚਾਹੀਦੀ। ਸਿਆਸੀ ਲੜਾਈ ਆ, ਸਿਆਸਤ ਦੇ ਵਿੱਚ ਜਿਹੜਾ ਲੋਕ ਵੋਟਾਂ ਨਾਲ ਪਤਵਾ ਦੇ, ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਵੋਟਾਂ ਨਾਲ ਇਨਸਾਨ ਜਿੱਤਦਾ, ਵੋਟਾਂ ਨਾਲ ਹੀ ਆਪਣਾ ਫਤਿਹ ਹੁੰਦੀ ਆ। ਅਤੇ ਇਹ ਤਾਂ ਬੜੀਆਂ ਘਟੀਆ ਹਰਕਤਾਂ ਨੇ। ਇਹ ਜਿਹੜੇ ਲੋਕ ਇਹ ਸਮਝਦੇ ਵੀ ਇਹ ਕੁਛ ਲਿਖ ਕੇ ਅਸੀਂ ਇਹਦੇ 'ਚ ਕੋਈ ਪ੍ਰਾਪਤੀ ਕਰਾਂਗੇ, ਇਹ ਲੋਕ ਘਾਟਾ ਖਾਣਗੇ ਬਹੁਤ ਵੱਡਾ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਪੰਜਾਬ ਨਿਊਜ਼।